ਵੈਸੇ ਤਾਂ ਬਾਲੀਵੁੱਡ ਦੇ ਵਿੱਚ ਇਹਨਾਂ ਨੇ ਅਨੇਕਾਂ ਨੈਗੇਟਿਵ ਰੋਲ ਕੀਤੇ ਨੇ, ਪਰ ਹੋ ਸਕਦਾ ਕਿ ਆਪਣੀ ਇੱਕ ਪੋਜ਼ਿਟਿਵ ਛਵੀ ਲੈ ਕੇ ਹਾਜ਼ਰ ਹੋ ਜਾਣਗੇ ਹੁਣ ਰਾਜਨੀਤੀ ਦੀ ਦੁਨੀਆ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਪ੍ਰਕਾਸ਼ ਰਾਜ ਦੀ, ਜਿਨ੍ਹਾਂ ਨੇ ਵਾਂਟਡ, ਦਬੰਗ 2 ਅਤੇ ਸਿੰਘਮ ਵਰਗੀਆਂ ਸੁਪਰ ਡੂਪਰ ਹਿੱਟ ਫਿਲਮਾਂ ਦਿੱਤੀਆਂ ਨੇ। 1 ਜਨਵਰੀ ਨੂੰ ਪ੍ਰਕਾਸ਼ ਰਾਜ ਨੇ ਆਪਣੇ ਟਵਿੱਟਰ 'ਤੇ ਲਿਖਿਆ, ਹੈਪੀ ਨਿਊ ਈਅਰ ਟੂ ਐਵਰੀ ਵਨ, ਅ ਨਿਊ ਬਿਗਨਿੰਗ, ਮੋਰ ਰਿਸਪੋਂਸਿਬਿਲਿਟੀ, ਵਿਦ ਯੂਅਰ ਸਪੋਰਟ ਆਈ ਵਿਲ ਬੀ ਕੰਟੈਸਟਿੰਗ ਇਨ ਦ ਕਮਿੰਗ ਪਾਰਲੀਮੈਂਟ ਇਲੈਕਸ਼ਨਸ ਐਜ਼ ਐਨ ਇੰਡੀਪੈਂਡੈਂਟ ਕੈਂਡੀਡੇਟ। ਔਰ ਹੁਣ ਬੀਤੇ ਦਿਨੀ ਉਹਨਾਂ ਨੇ ਇੱਕ ਹੋਰ ਟਵੀਟ ਕਰਕੇ ਇਹ ਜਾਣਕਾਰੀ ਰਿਵੀਲ ਕੀਤੀ ਹੈ ਕਿ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਬੈਂਗਲੁਰੂ ਦੀ ਸੈਂਟਰਲ ਕੌਂਸਟੀਟੂਐਂਸੀ ਤੋਂ ਲੜਨਗੇ ਚੋਣ, ਅਤੇ ਹੋ ਸਕਦਾ ਕਿ ਉਹਨਾਂ ਦਾ ਮੁਕਾਬਲਾ BJP ਦੇ PC ਮੋਹਨ ਦੇ ਨਾਲ ਹੋ ਜਾਵੇ। ਦੱਸ ਦਿਓ, ਤੁਹਾਨੂੰ ਫਿਲਹਾਲ BJP ਇਸ ਸੀਟ 'ਤੇ ਕਾਬਿਜ ਹੈ, ਪਰ ਹੋ ਸਕਦਾ ਕਿ 2019 ਦੀਆਂ ਚੋਣਾਂ ਤੋਂ ਬਾਅਦ ਇਹ ਸੀਟ ਪ੍ਰਕਾਸ਼ ਰਾਜ ਹਾਸਿਲ ਕਰ ਲੈਣ ਆਪਣੇ ਨੇਮ ਅਤੇ ਫੇਮ ਦੇ ਕਰਕੇ। ਵੈਸੇ ਵੀ ਪ੍ਰਕਾਸ਼ ਰਾਜ ਮੋਦੀ ਦੇ ਖਿਲਾਫ ਹੀ ਬੋਲਦੇ ਅਕਸਰ ਨਜ਼ਰ ਆਉਂਦੇ ਨੇ। ਫਿਲਹਾਲ ਉਹਨਾਂ ਦਾ ਇਹ ਰਾਜਨੀਤੀ ਵਾਲਾ ਦੌਰ ਕਿਵੇਂ ਦਾ ਹੋਏਗਾ, ਇਹ ਤਾਂ ਵਕਤ ਹੀ ਦੱਸੂਗਾ।